परदेश तरीदियां दियां दी यतीमी दा ऐलान हो
ਦਾ ਪਰਦੇ ਮਾਨੋ ਜਿਹੜਾ ਬਿੱਟੀਆਂ ਉਹ ਮਿਆਰ ਮੁਕਾਮ ਦਾ ਸਫਰ ਵੀ ਮੰਗੋ ਕਿ ਜਬੀਰ ਮੁਮਨੀਨ ਦੇ ਵਸਾਇਬ ਵਿੱਚ ਜ਼ਿੰਦਾ ਰਹਿੰਦਾ ਦੂਸਰੀ ਰਵਾਇਤ ਹੋ ਸਕਦਾ ਇਹਦੇ ਬਾਅਦ ਸ਼ਹਾਦਤ ਪੂਰੀ ਨਾ ਬਣ ਸਕਦੇ ਦਿਲ ਵਿੱਚ ਸ਼ਾਮ ਦੀ ਮਜਲਿਸ ਉਸ ਕੀ ਉੱਥੇ ਵੀ ਸ਼ਹਾਦਤ ਪੜੀ ਜਾ ਸਕੀ ਮੈਂ ਨਾ ਲਾ ਸਕਦਾ ਨਾ ਮੁਨਾਫ ਮੁਕਾਮ ਲਿਖਾਨ ਮੈਂ ਇਤਨੀ ਦੇ ਮਾਂ ਜਿਤਨੀ ਅਜੇ ਤੀਨੋਂ ਵਾਲੀ ਸਟੈਂਡ ਚੱਲਦੀ ਹੈ ਜ਼ਿੰਦਗੀ ਦਾ ਆਖਰੀ ਮਾਂ ਸਿਆਮ ਨੇ ਸਦਾ ਦਾ ਤਾਰੀਫ ਹੈ ਅਲੀ ਬੈਠੇ ਮਿੰਬਰ ਕੁਫਰ ਤੇ ਮਸਜਿਦ ਦੀ ਨੁੱਕਰ ਚ ਬੈਠੇ ਕਾਤਲ ਅਲੀ ਦੀ ਨਿਗਾਹ ਕਾਤਲ ਤੇ ਅੱਖੀ ਵੀ ਨਵਸਦੀ ਸਾਹ ਸਾਹਿਬ ਸੁਹਾਨ ਸਾਹਿਬ ਵੀ ਅਮੀਰ ਮੁਮਿਨੀ ਨੇ ਆਪਣਾ ਮੁਸੱਲਾ ਛੋੜ ਕੇ ਬੋਲੇ ਬਾਦਸ਼ਾਹ ਮੈਂ ਬੜੇ ਦਿਨਾਂ ਤੋਂ ਦੇਖ ਰਿਹਾ ਇਸ ਬੰਦੇ ਨੂੰ ਮਿਲਦੇ ਉੱਤੇ ਬੜਾ ਰੋਂਦੇ ਭਾਈ ਹਰ ਬਾਤ ਹਰ ਬੰਦੇ ਵਾਸਤੇ ਨਹੀਂ ਹੁੰਦੀ ਕਲਾਮ ਇਮਾਮ ਨੇ ਕੌਣ ਸੁਣ ਸੀ ਮੇਰੇ ਬਾਦਸ਼ਾਹ ਵਿੱਚ ਇੱਕ ਦਫ਼ਾ ਕਾਤਲ ਵਾਲੇ ਪਾਸੇ ਪਰ ਸਾਹ ਸਾਹਿਬ ਨੇ ਕਿ ਪਿਆ ਦਿਨ ਮੈਂ ਚਾਹੁੰਦਾ ਇਹ ਜ਼ਿੰਦਾ ਰਹੇ ਇਹ ਚਾਹੁੰਦਾ ਹੈ ਮੈਂ ਜ਼ਿੰਦਾ ਨਾ ਰਹਾਂ ਤੇਰਾ ਸਵਾਲ ਜਾਣੇ ਅਸੀਂ ਕਰੀਮ ਜਾਣੇ ਜਨਾਜ਼ੇ ਦਾ ਸਦਕਾ ਜਿਹੜੀ ਅੱਜ ਕਬੂਲ ਨਾ ਉਸੀ ਨੂੰ ਫਾਇਦਾ ਹੈ
अजय अकबर से भी ना हो रहे खलूस ना पिनो फिर दुआ की कबूलियत जाने आज यतीम होने की सहर जाने जी बादशाह तुहाडे हुक्म मुताबिक दो दो चार बार औरतां तुहाडे घर मिलदियां रहियां कभी हुक्म अदूली तो नहीं हुई देर रो के अमीर फरमाया आज वो हुक्म वापस लेना नवा हुक्म जारी फिर करना जाओ अपने घर अपनी औरतों आखो अच सारियां इकट्ठियां मेरी हवेली में जा
ਕਿਸੇ ਧੀਆਂ ਮੇਰੀਆਂ ਨਾਲ ਤੇਰੀ ਈਦ ਨੇੜੇ ਹਰ ਕਿਸੇ ਦੀਆਂ ਧੀਆਂ ਈਦ ਤੇਰੇ ਸਿਰ ਮੇਰੀਆਂ ਮੇਰਾ ਸੁਰ ਖਮਾਉਣਾ ਚਾਹ ਕੇ ਰੋਂਦੀਆਂ ਸਾਹਾ ਤੋਂ ਜਾ ਕਿ ਹਾਸਾ ਵਾਲੀ ਉਹਨਾਂ ਨੇ ਸਲਾਮ ਦੀ
ਇਸ ਵਕਤ ਰਾਤ ਨੂੰ ਉੱਠਦੇ ਹਨ ਜੋ ਇਹਨਾਂ ਦੇ ਨਾਲ ਰੋਣ ਵਾਲੀਆਂ ਦੇ ਵੈਣ ਕੋਈ ਨਾ ਸੁਣੇ ਅਗਰੀ ਕਬੂਲ ਮੈਂ ਤੁਹਾਨੂੰ ਮੈਂ ਦੋ ਮਿੰਟ ਕੱਢਦੇ ਹਾਂ ਪੁੱਤਰਾਂ ਨੂੰ ਮਸਜਿਦ ਭੇਜ ਕੇ ਦੀਆਂ ਨੂੰ ਤਸੱਲੀ ਦੇ ਕੇ ਕਈ ਦਫ਼ਾ ਮੁੜ ਕੇ ਅਲੀ 187 ਅਮਾਰਾ ਕਦਮ ਹੈ ਦੀਵਾਰ ਤੋਂ ਦਰਵਾਜ਼ੇ ਦੇ ਕਈ ਦਫ਼ਾ ਮੁੜ ਕੇ ਅਲੀ ਦਰਵਾਜ਼ਾ ਨਹੀਂ ਛੱਡਿਆ ਇਮਾਮ ਨੇ ਦਰਵਾਜ਼ੇ ਦੇ ਅੰਦਰ ਰੋਂਦੀਆਂ ਦੀਆਂ ਦਾ ਦੁੱਖ ਮਹਿਸੂਸ ਕੀਤਾ ਫਿਰ ਆਪ ਮਸਜਿਦ ਵਿੱਚ ਆਏ ਤੇਰੀ ਮੇਰੀ ਤਰਬੀਅਤ ਵਾਸਤੇ ਦਲੀਲ ਵਜੋਂ ਫਰਮਾ ਕੇ ਅੱਜ ਕਿਸੇ ਮੁਅੱਜ਼ਿਨ ਨੂੰ ਬੁਲਾ ਰਹੇ ਹੋ ਰਮਜ਼ਾਨ ਦੀ ਫਜਰ ਦੀ ਅਜ਼ਾਨ ਲਈ ਅਲੀ ਖੁਦ ਗੁਲਦਸਤਾ ਆਜ਼ਾਨ ਕੀਤਾ ਇਹ ਫਾਤਿਹ ਸ਼ਾਮ ਦੀ ਜ਼ਿੰਦਗੀ ਦੀ ਦੂਜੀ ਦੁੱਖ ਭਰੀ ਅਜ਼ਾਨ ਹੈ ਮੇਰੀ ਉਹ ਅਜ਼ਾਨ ਨਹੀਂ ਤਾਂ ਮੁਅੱਜ਼ਿਨ ਹਜ਼ਰਤ ਬਿਲਾਲ ਲਈ ਹੁਕਮ ਮੁਹੰਮਦ ਦੀ ਜੀ ਦਾ ਚਾਚਾ ਬਿਲਾਲ ਅਜ਼ਾਨ ਸੁਣਾ ਜੇ ਤਾਂ ਬਿਲਾਲ ਕਹਿ ਨਾ ਸ਼ਹਾਦ ਅੰਨਾ ਮੁਹੰਮਦ ਰਸੂਲullah ਉਸਨੇ ਹਸਨੈਨ ਨਵਾਬ ਨੂੰ ਕਿਹਾ ਕਿ ਇਨਾਨਾ ਅਜ਼ਾਨ ਰੋਕ ਸਾਡੀ ਮਾਂ ਛੱਡ ਗਈ
राजेंद्र बाबू